ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ ਤੇ ਗੱਲਬਾਤ ਕਰਾਂਗੇ ਰੂਸ ਅਤੇ ਯੂਕਰੇਨ ਦੇ ਦਰਮਿਆਨ ਜਾਰੀ ਜੰਗ ਦੇ ਬਾਰੇ। ਰੂਸ ਅਤੇ ਯੂਕਰੇਨ ਦੇ ਦਰਮਿਆਨ ਜੰਗ ਜਾਰੀ ਤੇ ਵੀਰਵਾਰ ਨੂੰ 1 ਮਹੀਨਾ ਹੋ ਗਿਆ। ਪੈਂਟਾਗਨ ਦੇ ਬੁਲਾਰੇ ਵੱਲੋਂ ਆਖਿਆ ਗਿਆ ਹੈ ਕਿ ਯੂਕਰੇਨ ਦੀ ਫੌਜ ਬਹੁਤ ਹੁਸ਼ਿਆਰੀ ਦੇ ਨਾਲ ਰੂਸ ਦਾ ਸਾਹਮਣਾ ਕਰ ਰਹੀ ਹੈ। ਮਾਰੀਉਪੋਲ ਸ਼ਹਿਰ ਵਿੱਚ ਹਮਲੇ ਜਾਰੀ ਨੇ ਤੇ ਹਜ਼ਾਰਾਂ ਲੋਕ ਫਸੇ ਹੋਏ ਨੇ ਤੇ ਲੱਖਾਂ ਲੋਕ ਛੱਡ ਕੇ ਬੇਘਰੇ ਹੋ ਗਏ ਨੇ। ਇੱਕ ਰੂਸੀ ਬੁਲਾਰੇ ਨੇ ਕਿਹਾ ਹੈ ਕਿ ਜੇਕਰ ਗੱਲ ਹੋਂਦ ਤੇ ਆ ਗਈ ਤਾਂ ਪੁਤਿਨ ਪਰਮਾਣੂ ਹਥਿਆਰ ਦੀ ਵਰਤੋਂ ਕਰਨਗੇ। ਪੱਛਮੀ ਮੁਲਕਾਂ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਰੂਸੀ ਫੌਜ ਠੰਡ, ਖਾਣੇ ਦੀ ਘਾਟ ਤੇ ਤੇਲ ਦੀ ਕਮੀ ਤੋਂ ਜੂਝ ਰਹੀ ਹੈ। ਯੂਕਰੇਨ ਦੇ ਰੱਖਿਆ ਮੰਤਰਾਲੇ ਵੱਲੋਂ ਦਾਅਵਾ ਕੀਤਾ ਗਿਆ ਕਿ 24 ਫਰਵਰੀ ਤੋਂ ਹੁਣ ਤੱਕ 15,000 ਰੂਸੀ ਫੌਜੀਆਂ ਦੀ ਮੌਤ ਹੋਈ ਹੈ। ਹੁਣ ਰੂਸ ਨੂੰ ਵੀ ਇੱਕ ਵਾਰ ਬੈਠ ਕੇ ਸੋਚਣਾ ਪੈਣਾ ਹੈ ਕਿ ਆਖਿਰ ਉਹਨਾਂ ਨੇ ਇਹ ਫੈਸਲਾ ਕਿਉਂ ਲਿਆ ਤੇ ਕਿਵੇਂ ਲਿਆ। ਕਿਉਂਕਿ ਅੱਜ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਕੈਨੇਡਾ ਦੇ ਪ੍ਰਧਾਨ ਮੰਤਰੀ ਯੂਰਪੀਅਨ ਪਾਰਲੀਮੈਂਟ ਨੂੰ ਸੰਬੋਧਨ ਕਰ ਰਹੇ ਸਨ। ਸਾਲ 2017 ਤੋਂ ਬਾਅਦ ਟਰੂਡੋ ਦੇ ਵੱਲੋਂ ਇਹ ਯੂਰਪੀਅਨ ਪਾਰਲੀਮੈਂਟ ਨੂੰ ਸੰਬੋਧਨ ਕਰਨ ਦਾ ਪਹਿਲਾ ਮੌਕਾ ਸੀ। ਇਸ ਤੋਂ ਪਹਿਲਾਂ ਟਰੂਡੋ ਨੇ 2017 ਦੇ ਵਿੱਚ ਯੂਰਪੀਅਨ ਪਾਰਲੀਮੈਂਟ ਨੂੰ ਸੰਬੋਧਨ ਕੀਤਾ ਸੀ ਤੇ ਉਸ ਵੇਲੇ ਟਰੂਡੋ ਨੇ ਸੰਬੋਧਨ ਦੇ ਨਾਲ ਯੂਰਪੀਅਨ ਪਾਰਲੀਮੈਂਟ ਨੂੰ ਕਾਫੀ ਹੁਲਾਰਾ ਮਿਲਿਆ ਸੀ ਕਿਉਂਕਿ ਉਸ ਤੋਂ 1 ਸਾਲ ਪਹਿਲਾਂ ਬ੍ਰਿਟੇਨ ਯੂਰਪੀਅਨ ਯੂਨੀਅਨ ਨੂੰ ਛੱਡਣ ਦੇ ਲਈ ਜ਼ੋਰ ਪਾ ਰਿਹਾ ਸੀ ਤੇ ਅਮਰੀਕਾ ਵਿੱਚ ਰਾਸ਼ਟਰਪਤੀ ਅਹੁਦੇ ਦੇ ਲਈ ਚੋਣਾਂ ਹੋ ਰਹੀਆਂ ਸਨ। ਵਿਦੇਸ਼ ਮੰਤਰੀ ਮੈਲਾਨੀ ਜੋਲੀ ਦਾ ਕਹਿਣਾ ਹੈ ਕਿ ਯੂਰਪ ਨੂੰ ਉਹੋ ਜਿਹਾ ਹੀ ਸੁਨੇਹਾ ਇੱਕ ਵਾਰ ਮੁੜ ਸੁਣਨ ਨੂੰ ਮਿਲੇਗਾ, ਪਰ ਉਹ ਨਵੇਂ ਸੰਦਰਭ ਵਿੱਚ ਹੋਵੇਗਾ ਕਿਉਂਕਿ ਯੂਕਰੇਨ ਦੇ ਲੋਕਾਂ ਦੇ ਨਾਲ ਕੈਨੇਡਾ ਦੀ ਭਾਈਵਾਲੀ ਕਾਫੀ ਗੂੜੀ ਹੈ ਤੇ ਦੂਜੀ ਵਿਸ਼ਵ ਯੁੱਧ ਤੋਂ ਬਾਅਦ ਯੂਰਪ ਨੂੰ ਵੱਡੇ ਖਤਰੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। 2 ਹਫ਼ਤੇ ਪਹਿਲਾਂ ਵੀ ਟਰੂਡੋ ਨੇ ਕੌਮਾਂਤਰੀ ਆਡੀਅנס ਦੇ ਲਈ ਮਿਊਨਿਕ ਸਿਕਿਉਰਿਟੀ ਕਾਨਫਰੰਸ ਦੇ ਵਿੱਚ ਇਸ ਦੇ ਨਾਲ ਮੇਲ ਖਾਂਦੇ ਵਿਸ਼ੇ ਉੱਤੇ ਭਾਸ਼ਣ ਤਿਆਰ ਕੀਤਾ ਸੀ, ਜਿੱਥੇ ਉਹਨਾਂ ਜਮਹੂਰੀਅਤ ਦੇ ਲਈ ਇਕਜੁੱਟਤਾ ਦਾ ਮੁਹਾਰਾ ਕਰਨ ਦਾ ਹੋਕਾ ਦਿੱਤਾ ਸੀ। ਤੇ ਅੱਜ ਇਸ ਮੌਕੇ ਟਰੂਡੋ ਨੇ ਯੂਰਪੀਅਨ ਲੀਡਰਾਂ ਨੂੰ ਅਪੀਲ ਕੀਤੀ ਹੈ ਕਿ ਰੂਸ ਵੱਲੋਂ ਯੂਕਰੇਨ ਤੇ ਕੀਤੇ ਗਏ ਹਮਲੇ ਵਿਚਾਲੇ ਸਾਰੇ ਲੋਕਤੰਤਰਾਂ ਨੂੰ ਇਕਜੁੱਟਤਾ ਦੇ ਨਾਲ, ਇਕਮੁੱਠਤਾ ਦੇ ਨਾਲ ਖੜੇ ਹੋਣਾ ਚਾਹੀਦਾ ਹੈ। ਟਰੂਡੋ ਨੇ ਕਿਹਾ ਕਿ ਪੁਤਿਨ ਤੋਂ ਗਲਤੀ ਹੋਈ ਹੈ, ਬਹੁਤ ਵੱਡੀ ਗਲਤੀ, ਕਿ ਸੋਚ ਕੇ ਬੈਠੋ ਕਿ ਯੂਰਪੀਅਨ ਯੂਨੀਅਨ ਅਤੇ ਨੇਟੋ ਦੇ ਵਿੱਚ ਪਾੜਾ ਪਾ ਦੇਣਗੇ, ਪਰ ਉਹਨਾਂ ਕਿਹਾ ਕਿ ਪੁਤਿਨ ਤੋਂ ਮਿਸਕੈਲਕੂਲੇਸ਼ਨ ਹੋ ਗਈ। ਉਹਨਾਂ ਨੇ ਪੁਤਿਨ ਤੇ ਕਈ ਹੋਰ ਨਿਸ਼ਾਨੇ ਵੀ ਸਾਧੇ। Putin thought democracy was weak. He saw our disagreements and debates as weakness. But what he has never understood is that the rigors of debate, that forceful civic engagement, is what makes us strong. And that democracy at its best will always be stronger than authoritarianism. But if we're going to be honest, and we need to be honest in this place, we haven't always been at our best these past years. Putin thought we were divided. He thought he could weaken the EU and NATO. He miscalculated, and he is seeing it backfire. NATO and the EU are now more resolved and united than ever, because all of us in this room who are committed to democracy know in our bones that democracy didn't happen by accident, and it will not continue without deliberate, mindful effort. ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪ੍ਰਧਾਨ ਮੰਤਰੀ ਟਰੂਡੋ ਹੁਣ ਨੇਟੋ ਲੀਡਰਾਂ ਦੇ ਨਾਲ ਮੁਲਾਕਾਤ ਵੀ ਕਰਨ ਵਾਲੇ ਨੇ। ਇਸ ਮੌਕੇ ਮਿਲਟਰੀ ਅਲਾਈਅੰਸ ਦੇ ਰਿਸਪੌਂਸ ਨੂੰ ਵਧੇਰੇ ਕੋਆਰਡੀਨੇਟ ਕਰਨ ਤੇ ਧਿਆਨ ਦਿੱਤਾ ਜਾਵੇਗਾ। ਸ਼ੁੱਕਰਵਾਰ ਨੂੰ ਕੈਨੇਡਾ ਪਰਤਣ ਤੋਂ ਪਹਿਲਾਂ ਟਰੂਡੋ ਦੀ ਸਾਥੀ G7 ਲੀਡਰਾਂ ਦੇ ਨਾਲ ਮੁਲਾਕਾਤ ਵੀ ਹੋਵੇਗੀ। ਵੀਰਵਾਰ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਬਾਕੀ ਨੈਟੋ ਲੀਡਰ ਬ੍ਰਸਲਜ਼ ਦੇ ਵਿੱਚ ਇੱਕ ਹੰਗਾਮੀ ਮੀਟਿੰਗ ਦੇ ਲਈ ਇਕੱਠੇ ਹੋ ਰਹੇ ਹਨ। ਮਾਹਿਰਾਂ ਦਾ ਕਹਿਣਾ ਹੈ ਕਿ ਯੂਕਰੇਨ ਵਿੱਚ ਚੱਲ ਰਹੀ ਜੰਗ ਆਪਣੇ ਨਿਰਣਾਇਕ ਪੜਾਅ ਵਿੱਚ ਦਾਖਲ ਹੋਣ ਲੱਗਿਆਂ ਹੋਰ ਵੀ ਜ਼ਿਆਦਾ ਭਿਆਨਕ ਹੋ ਸਕਦੀ ਹੈ ਤੇ ਰੂਸ ਵੱਲੋਂ ਯੂਕਰੇਨ ਤੇ ਹਮਲਾ ਕਰਨ ਤੋਂ ਐਨ 1 ਮਹੀਨੇ ਬਾਅਦ ਇੱਕ ਵਿਸ਼ੇਸ਼ ਬੈਠਕ ਹੋ ਰਹੀ ਹੈ। ਟਰੂਡੋ ਨੇ EU ਦੀ ਪ੍ਰਧਾਨ ਦੇ ਨਾਲ ਵੀ ਪ੍ਰੈਸ ਕਾਨਫਰੰਸ ਕੀਤੀ ਤੇ ਉੱਥੇ ਵੀ ਇਕਜੁੱਟਤਾ ਦਾ ਨਾਰਾ ਮਾਰਿਆ। And as a response, the European Union and Canada will take our strategic energy cooperation to the next level. Commissioner Simpson and Minister Wilkinson will meet already this week to further discuss potential Canadian energy supply to Europe.
And then the work will be followed up in a dedicated working group. This cooperation with Canada will be part of our Repower EU plan. As you know, first aim is to massively invest in renewables because this is a strategic investment in our energy independence and security. But secondly, to diversify away from Russian gas towards other suppliers that are trustworthy and reliable, like, for example, Canada. And the good part is that Canada shares on top the dedication to fight climate change and to decarbonize our economy. So we both know that the transition to clean energy is the key to phase out our dependency on fossil fuels more generally. We are both committed to speeding up the transition to net zero, and in this context, we will also pursue our partnership on raw materials, which is instrumental to achieving the transition to climate-neutral economies. Let me finish with one of the most urgent issues, and this is food security. We all know how important Ukraine and Russia are for the global food trade. Many countries in the European neighborhood and across the globe depend to a large extent on their exports from Ukraine, in particular of wheat. The World Food Programme, I think 50% of the wheat of the World Food Programmes is coming from Ukraine. Therefore, the Russian aggression to block Ukrainian exports through the Black Sea is seriously endangering global food security, and this is completely immoral. The strength of your leadership and the commitment across the Atlantic to holding Vladimir Putin to account and making sure that he fails in this illegal, horrific war on innocence and on a democratic nation is extraordinarily important. This invasion, of course, is unacceptable. When I spoke with President Zelensky yesterday, we discussed increasing civilian casualties and repeated his call and my call to halt Russian attacks, withdraw forces, and stop committing war crimes. We vowed that Canada will continue to back Ukraine wholeheartedly, but as Ursula and the European Union has demonstrated, it is not something that any one of us has to do alone. We are doing it together and united in a way that is demonstrating not just that we stand for our friends and for a fellow democracy like Ukraine, but we also stand up for the values and the pillars that underpin all of our own democracies. This is an opportunity and a responsibility for all of us to continue to stand up for those fundamental rights and freedoms and stability and international rules that have underpinned the success of so many people, not just in Europe and across the Atlantic, but around the world over the past many decades. ਕੁਝ ਰੱਖਿਆ ਮਾਹਰਾਂ ਦਾ ਕਹਿਣਾ ਹੈ ਕਿ ਰੂਸ ਨੂੰ ਭਰੋਸਾ ਸੀ ਕਿ ਉਹ ਯੂਕਰੇਨ ਤੇ ਤੁਰੰਤ ਕਬਜ਼ਾ ਕਰ ਲਵੇਗਾ, ਪਰ ਅਜਿਹਾ ਨਹੀਂ ਵਾਪਰਿਆ। ਕਨੈਕਟੀਕਟ ਦੇ ਵਿੱਚ ਯੂਨੀਵਰਸਿਟੀ ਆਫ ਨਿਊ ਹੈਵਨ ਦੇ ਵਿੱਚ ਰਾਸ਼ਟਰੀ ਸੁਰੱਖਿਆ ਮਾਹਰ ਅਤੇ ਪ੍ਰੋਫੈਸਰ ਮੈਥਿਊ ਸ਼ਮਿਡ ਦਾ ਕਹਿਣਾ ਹੈ ਕਿ ਰੂਸੀ ਮਿਲਟਰੀ ਰਣਨੀਤੀ ਹੁਣ ਤੱਕ ਡੈਡਲੌਕ ਵੱਲ ਵੱਧ ਰਹੀ ਸੀ ਅਤੇ ਇਹ ਯੂਕਰੇਨ ਨੂੰ ਸਮਰਪਣ ਕਰਨ ਦੇ ਲਈ ਮਜਬੂਰ ਕਰਨ ਦੇ ਲਈ ਆਮ ਨਾਗਰਿਕਾਂ ਜਾਂ ਪੂਰੇ ਸ਼ਹਿਰਾਂ ਨੂੰ ਬੰਦਕ ਬਣਾਉਣ ਤੇ ਕੇਂਦਰਿਤ ਹੋ ਸਕਦੀ ਹੈ। ਯੂਕਰੇਨ ਦੇ ਸਾਬਕਾ ਰਾਸ਼ਟਰੀ ਸੁਰੱਖਿਆ ਮੁਖੀ ਅਲੈਗਜ਼ੈਂਡਰ ਇਸ ਵਿਸ਼ਲੇਸ਼ਣ ਦੇ ਨਾਲ ਸਹਿਮਤ ਹਨ। ਉਹਨਾਂ ਕਿਹਾ ਹੈ ਕਿ ਰੂਸ ਆਪਣੀ ਅਗਲੀ ਰਣਨੀਤੀ ਦੇ ਵਿੱਚ ਯੂਕਰੇਨ ਦੇ ਸ਼ਹਿਰਾਂ ਤੇ ਆਮ ਲੋਕਾਂ ਨੂੰ ਇਸ ਜੰਗ ਵਿੱਚ ਘੜੀਸ ਸਕਦਾ ਹੈ। ਅਲੈਗਜ਼ੈਂਡਰ ਨੇ ਕੀਵ ਤੋਂ ਗੱਲ ਕਰਦਿਆਂ ਕਿਹਾ ਕਿ ਰੂਸੀਆਂ ਨੂੰ ਅਹਿਸਾਸ ਹੋਇਆ ਕਿ ਉਹ ਆਪਣੀ ਮੁੱਢਲੀ ਰਣਨੀਤੀ ਦੇ ਨਾਲ ਜੰਗ ਨਹੀਂ ਜਿੱਤ ਸਕਦੇ ਸੀ, ਇਸ ਕਰਕੇ ਉਹਨਾਂ ਨੇ ਇਸ ਨੂੰ ਯੂਕਰੇਨੀ ਲੋਕਾਂ, ਸ਼ਹਿਰਾਂ ਤੇ ਮਾਸੂਮ ਲੋਕਾਂ ਨੂੰ ਮਾਰਨ ਦੀ ਰਣਨੀਤੀ ਦੇ ਨਾਲ ਬਦਲ ਦਿੱਤਾ। ਯੂਰਪ ਦੇ ਲਈ ਰਵਾਨਾ ਹੋਣ ਤੋਂ ਪਹਿਲਾਂ ਜਸਟਿਨ ਟਰੂਡੋ ਨੇ ਯੂਕਰੇਨ ਵਿੱਚ ਲਗਾਤਾਰ ਵਧ ਰਹੀਆਂ ਆਮ ਨਾਗਰਿਕਾਂ ਦੀਆਂ ਮੌਤਾਂ ਬਾਰੇ ਯੂਕਰੇਨੀ ਰਾਸ਼ਟਰਪਤੀ ਜ਼ੈਲੈਂਸਕੀ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਸੀ। ਸੰਯੁਕਤ ਰਾਸ਼ਟਰ ਦੇ ਹਾਈ ਕਮਿਸ਼ਨ ਫॉर ਹਿਊਮਨ ਰਾਈਟਸ ਦੇ ਦਫ਼ਤਰ ਮੁਤਾਬਕ ਹੁਣ ਤੱਕ ਇਸ ਯੁੱਧ ਕਾਰਨ 902 ਨਾਗਰਿਕ ਮਾਰੇ ਗਏ ਹਨ ਅਤੇ ਹੋਰ 1459 ਜ਼ਖਮੀ ਹੋਏ ਦੱਸੇ ਗਏ ਹਨ। ਪੱਛਮੀ ਇੰਟੈਲੀਜੈਂਸ ਏਜੰਸੀਆਂ ਨੇ ਚੇਤਾਵਨੀ ਦੇਣੀ ਸ਼ੁਰੂ ਕਰ ਦਿੱਤੀ ਹੈ ਤੇ ਰੂਸ ਦਾ ਸਹਿਯੋਗੀ ਬੈਲਾਰੂਸ ਆਪਣੀਆਂ ਫੌਜਾਂ ਦੇ ਨਾਲ ਜੰਗ ਵਿੱਚ ਦਾਖਲ ਹੋਣ ਦੀ ਤਿਆਰੀ ਕਰ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ
ਸੰਕੇਤ ਦਿੱਤਾ ਹੈ ਕਿ ਰੂਸ ਰਸਾਇਣਕ ਹਥਿਆਰਾਂ ਦੀ ਵਰਤੋਂ ਕਰਕੇ ਇਸ ਸੰਕਟ ਨੂੰ ਹੋਰ ਵੀ ਵਧਾ ਸਕਦਾ ਹੈ। ਅਲੈਗਜ਼ੈਂਡਰ ਨੇ ਇਹ ਦੋਹਾਂ ਸੰਭਾਵਨਾਵਾਂ ਨੂੰ ਹੋਣ ਦੀ ਗੱਲ ਆਖੀ ਹੈ। ਉਹਨਾਂ ਕਿਹਾ ਕਿ ਬੈਲਾਰੂਸ ਆਪਣੇ ਸਾਥੀ ਰੂਸ ਦਾ ਸਾਥ ਦੇਣ ਦੇ ਲਈ ਫੌਜੀ ਕਾਰਵਾਈ ਕਰਨ ਤੋਂ ਕੁਝ ਦਿਨ ਹੀ ਦੂਰ ਹੈ। ਤੇ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕੀ ਕੰਪਨੀਆਂ ਰੂਸੀ ਸਾਈਬਰ ਹਮਲਿਆਂ ਦੀ ਚਪੇਟ ਵਿੱਚ ਵੀ ਆ ਸਕਦੀਆਂ ਨੇ। ਬਾਈਡਨ ਨੇ ਕੰਪਨੀਆਂ ਨੂੰ ਆਪਣੇ ਡਿਜੀਟਲ ਲੌਕ ਰੱਖਣ ਦੀ ਅਪੀਲ ਕੀਤੀ ਹੈ। ਇੱਕ ਰਿਪੋਰਟ ਸਾਹਮਣੇ ਆਈ ਹੈ। ਬਾਈਡਨ ਦੀ ਚੋਟੀ ਦੀ ਸਾਈਬਰ ਸੁਰੱਖਿਆ ਸਹਿਯੋਗੀ ਐਨੀ ਨੇ ਕਿਹਾ ਕਿ ਕੁਝ ਨਾਜ਼ੁਕ ਬੁਨਿਆਦੀ ਢਾਂਚੇ ਦੀਆਂ ਸੰਸਥਾਵਾਂ ਨੇ ਆਪਣੇ ਸੌਫਟਵੇਅਰ ਵਿੱਚ ਜਾਣੀਆਂ ਪਛਾਣੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਸੰਘੀ ਏਜੰਸੀਆਂ ਦੀਆਂ ਚੇਤਾਵਨੀਆਂ ਨੂੰ ਨਜ਼ਰਅੰਦਾਜ਼ ਕੀਤਾ ਹੈ, ਜਿਨ੍ਹਾਂ ਦਾ ਰੂਸੀ ਹੈਕਰਾਂ ਦੁਆਰਾ ਸ਼ੋਸ਼ਣ ਕੀਤਾ ਜਾ ਸਕਦਾ ਹੈ। ਸਾਈਬਰ ਸੁਰੱਖਿਆ ਤੇ ਬੁਨਿਆਦੀ ਢਾਂਚਾ ਸੁਰੱਖਿਆ ਏਜੰਸੀ ਨੇ ਕੰਪਨੀਆਂ ਨੂੰ ਆਪਣੇ ਬਚਾਅ ਪੱਖ ਨੂੰ ਮਜ਼ਬੂਤ ਕਰਨ ਵਿੱਚ ਮਦਦ ਕਰਨ ਅਤੇ ਕੰਪਨੀਆਂ ਨੂੰ ਆਪਣਾ ਡੇਟਾ ਦਾ ਬੈਕਅਪ ਪਲਾਨ, ਮਲਟੀ ਫੈਕਟਰ ਪ੍ਰਮਾਣਿਕਤਾ ਨੂੰ ਚਾਲੂ ਕਰਨ ਅਤੇ ਸਾਈਬਰ ਸਫਾਈ ਨੂੰ ਬਿਹਤਰ ਬਣਾਉਣ ਦੇ ਲਈ ਹੋਰ ਕਦਮ ਚੁੱਕਣ ਦੀ ਗੱਲ ਕਹੀ ਹੈ ਤੇ ਇੱਕ ਸ਼ੀਲਡ ਅਪ ਮੁਹਿੰਮ ਸ਼ੁਰੂ ਕੀਤੀ ਹੈ। ਰਾਸ਼ਟਰਪਤੀ ਬਾਈਡਨ ਨੇ ਕਿਹਾ ਕਿ ਉਹ ਯੂਕਰੇਨ ਤੇ ਹਮਲੇ ਦੇ ਲਈ ਰੂਸ ਤੇ ਅਮਰੀਕਾ ਤੇ ਇਸ ਦੇ ਸਹਿਯੋਗੀਆਂ ਦੁਆਰਾ ਲਗਾਈਆਂ ਗਈਆਂ ਆਰਥਿਕ ਪਾਬੰਦੀਆਂ ਦੇ ਬਦਲੇ ਵਜੋਂ ਅਮਰੀਕੀ ਕੰਪਨੀਆਂ ਦੇ ਵਿਰੁੱਧ ਸਾਈਬਰ ਹਮਲੇ ਸ਼ੁਰੂ ਕਰ ਸਕਦੇ ਨੇ। ਰੂਸ ਨੂੰ ਹੈਕਿੰਗ ਪਾਵਰ ਹਾਊਸ ਦੇ ਵਜੋਂ ਜਾਣਿਆ ਜਾਂਦਾ ਹੈ। ਰੂਸ ਨੇ 2017 ਦੇ ਵਿੱਚ ਵਿਨਾਸ਼ਕਾਰੀ ਨੈਟਪੇਟੀਆ ਹਮਲਾ ਕੀਤਾ ਸੀ, ਜੋ ਦੂਰ ਦੂਰ ਤੱਕ ਫੈਲ ਗਿਆ ਸੀ ਤੇ ਵਿਸ਼ਵ ਪੱਧਰ ਤੇ ਇਸ ਦੇ ਨਾਲ 10 ਅਰਬ ਤੋਂ ਵੀ ਵੱਧ ਦਾ ਨੁਕਸਾਨ ਹੋਇਆ ਸੀ। As I said, the magnitude of Russia's cyber capacity is fairly consequential, and it's coming. The federal government is doing its part to get ready, but under U.S. law, as you all remember, the private sector, all of you, largely decides the protections that you will or will not take in order to protect your sources. But let me be absolutely clear about something. It's not just in your interest that are at stake when there's potential use of cybersecurity. It is the national interest at stake. And I would respectfully suggest it's a patriotic obligation for you to invest as much as you can in making sure, and we will help in any way, that you have built up your technological capacity to deal with cyber attack. ਤੇ ਉਧਰ ਅਮਰੀਕਾ ਦੀ ਅਗਵਾਈ ਵਾਲੇ ਨੈਟੋ ਸਮੂਹ ਦਾ ਕਹਿਣਾ ਹੈ ਕਿ ਉਹ ਯੂਕਰੇਨ ਦੀ ਸਰਜ਼ਮੀਨ ਤੇ ਆਪਣੇ ਸੈਨਿਕ ਤਾਂ ਨਹੀਂ ਭੇਜੇਗਾ, ਪਰ ਜ਼ੈਲੈਂਸਕੀ ਸਰਕਾਰ ਦੀ ਹਥਿਆਰਾਂ ਦੇ ਨਾਲ ਮਦਦ ਕਰਨਾ ਜਾਰੀ ਰੱਖੇਗਾ। ਸ਼ਮਿਟ ਦੇ ਅਨੁਸਾਰ ਅਗਲੇ ਕੁਝ ਦਿਨਾਂ ਦੇ ਵਿੱਚ ਨਾਟੋ ਲੀਡਰਾਂ ਦੇ ਲਈ ਇਹ ਇੱਕ ਚੁਣੌਤੀ ਹੋਵੇਗੀ ਕਿ ਯੂਕਰੇਨ ਦੇ ਵਿੱਚ ਆਮ ਨਾਗਰਿਕਾਂ ਦੇ ਨਰਸੰਹਾਰ ਨੂੰ ਰੋਕਣ ਦੇ ਲਈ ਕੀ ਰਣਨੀਤੀ ਅਪਣਾਈ ਜਾਵੇ। ਉਹਨਾਂ ਨੇ ਕਿਹਾ ਕਿ ਜੋਖਮ ਭਰਿਆ ਹੈ, ਪਰ ਸੰਭਵ ਹੋ ਸਕਦਾ ਹੈ ਕਿ ਇਸ ਦੀ ਬਜਾਏ ਸ਼ਹਿਰ ਮਾਰੀਉਪੋਲ ਵਿਖੇ ਇੱਕ ਸਮੁੰਦਰੀ ਮਨੁੱਖਤਾਵਾਦੀ ਲਾਂਘਾ ਬਣਾਇਆ ਜਾਵੇ। ਤੱਟਵਰਤੀ ਸ਼ਹਿਰ ਮਾਰੀਉਪੋਲ ਵਿਖੇ ਲਗਾਤਾਰ ਹੋ ਰਹੀ ਬੰਬਾਰੀ ਦੇ ਦੌਰਾਨ ਹਜ਼ਾਰਾਂ ਲੋਕ ਫਸੇ ਹੋਏ ਹਨ ਅਤੇ ਉਹ ਬਿਜਲੀ ਪਾਣੀ ਤੋਂ ਵੀ ਵਾਂਝੇ ਹਨ। ਸ਼ਮਿਟ ਨੇ ਕਿਹਾ ਕਿ ਪੱਛਮੀ ਫੌਜਾਂ ਆਪਣੇ ਵੱਲੋਂ ਸਿੱਧੇ ਤੌਰ ਤੇ ਜੰਗ ਵਿੱਚ ਸ਼ਾਮਲ ਨਾ ਹੋਣ ਜਾਂ ਜਦੋਂ ਤੱਕ ਉਹਨਾਂ ਤੇ ਹਮਲਾ ਨਹੀਂ ਹੁੰਦਾ ਉਦੋਂ ਤੱਕ ਕੋਈ ਹਮਲਾ ਨਾ ਕਰਨ ਦਾ ਇੱਕ ਨੋਟਿਸ ਜਾਰੀ ਕਰਕੇ ਨਾਗਰਿਕਾਂ ਨੂੰ ਕੱਢਣ ਦੇ ਲਈ ਅੰਦਰ ਜਾ ਸਕਦੀਆਂ ਨੇ, ਪਰ ਇਹ ਇੱਕ ਗਿਣਿਆ ਮਾਪਿਆ ਜੋਖਮ ਹੋਵੇਗਾ। ਇਸ ਹਫ਼ਤੇ ਦੇ ਸ਼ੁਰੂ ਵਿੱਚ ਇੱਕ ਇੰਟਰਵਿਊ ਦੇ ਵਿੱਚ ਨਾਟੋ ਦੇ ਸੈਕਟਰੀ ਜਨਰਲ ਜੈਨਸ ਸਟੋਲਨਬਰਗ ਨੇ ਇੱਕ ਵਾਰ ਫਿਰ ਯੂਕਰੇਨ ਦੇ ਵਿੱਚ ਨਾਟੋ ਸੈਨਿਕਾਂ ਨੂੰ ਭੇਜਣ ਦੀ ਸੰਭਾਵਨਾ ਤੋਂ ਇਨਕਾਰ ਕੀਤਾ। ਉਹਨਾਂ ਨੇ ਕਿਹਾ ਕਿ ਪੱਛਮੀ ਭਾਈਵਾਲਾਂ ਦੇ ਲਈ ਖਾਮੋਸ਼ੀ ਦੇ ਨਾਲ ਲੋਕਾਂ ਦੀਆਂ ਇੰਨੀਆਂ ਤਕਲੀਫਾਂ ਦੇਖਣਾ ਮੁਸ਼ਕਿਲ ਹੋਵੇਗਾ। ਅਲੈਗਜ਼ੈਂਡਰ ਨੇ ਕਿਹਾ ਕਿ ਉਹਨਾਂ ਦੇ ਦੇਸ਼ ਨੂੰ ਬਿਹਤਰ ਹਥਿਆਰਾਂ, ਮਦਦ ਅਤੇ ਨਾਟੋ ਲੀਡਰਾਂ ਨੂੰ ਰੂਸ ਤੇ ਵਿੱਤੀ ਦਬਾਅ ਬਣਾਉਣ ਦੇ ਲਈ ਤੇ ਦਬਾਅ ਨੂੰ ਵਧਾਉਣ ਦੇ ਲਈ ਯੂਕਰੇਨ ਦੇ ਅਰਥਚਾਰੇ ਦੀ ਸਹਾਇਤਾ ਕਰਨ ਦੇ ਨਵੇਂ ਤਰੀਕੇ ਲੱਭਣ ਦੀ ਲੋੜ ਹੈ। ਤੇ ਦੂਜੇ ਪਾਸੇ ਰੂਸ ਦੇ ਵਿਦੇਸ਼ ਮੰਤਰੀ ਸਰਗੇਈ ਲਾਵਰੋਵ ਨੇ ਟੀਵੀ ਦੇ ਇੱਕ ਭਾਸ਼ਣ ਦੇ ਦੌਰਾਨ ਆਖਿਆ ਕਿ ਰੂਸ ਯੂਕਰੇਨ ਦੇ ਵਿੱਚ ਰੂਸੀ ਵਿਰਾਸਤ ਦੀ ਰੱਖਿਆ ਕਰੇਗਾ। ਉਹਨਾਂ ਨੇ ਆਖਿਆ ਕਿ ਦੋਹਾਂ ਦੇਸ਼ਾਂ ਦੇ ਵਿਚਕਾਰ ਗੱਲਬਾਤ ਔਖੀ ਹੈ ਕਿਉਂਕਿ ਯੂਕਰੇਨ ਵਾਰ-ਵਾਰ ਆਪਣੀ ਸਥਿਤੀ ਤੇ ਬਿਆਨ ਬਦਲਦਾ ਹੈ। ਉਧਰ ਨਾਟੋ ਦੇ ਮੁਖੀ ਸਟੋਲਨਬਰਗ ਨੇ ਆਖਿਆ ਕਿ ਯੂਕਰੇਨ ਵਿੱਚ ਜੋ ਕੁਝ ਹੋ ਰਿਹਾ ਉਹ ਭਿਆਨਕ ਹੈ ਤੇ ਆਮ ਲੋਕ ਬਹੁਤ ਪ੍ਰਭਾਵਿਤ ਹੋ ਰਹੇ ਨੇ। ਉਹਨਾਂ ਨੇ ਆਖਿਆ ਕਿ ਅਸੀਂ ਯੂਕਰੇਨ ਦੀ ਸਹਾਇਤਾ ਦੇ ਲਈ ਵਚਨਬੱਧ ਹਾਂ, ਪਰ ਇਸ ਨਾਲ ਹੀ ਨਾਟੋ ਉੱਪਰ ਇਹ ਜ਼ਿੰਮੇਵਾਰੀ ਵੀ ਹੈ ਕਿ ਇਹ ਜੰਗ ਯੂਕਰੇਨ ਤੋਂ ਅੱਗੇ ਨਾ ਵਧੇ। Несколько недель, как вы знаете, рядом западных стран были приняты нелегитимные решения по так называемой заморозке российских активов. И вот этот коллективный Запад фактически подвел черту под надежностью своих валют. Мною принято решение в самое короткое время реализовать комплекс мер по переводу оплаты. Начнем с этого, с нашего природного газа, переводу оплаты нашего природного газа, поставляемого в так называемые недружественные страны, за
российские рубли. При этом хочу отдельно подчеркнуть, что Россия продолжит, безусловно, поставлять природный газ в соответствии с объемами и по ценам, по принципам ценообразования, зафиксированным в заключенных ранее контрактах. Изменения коснутся только валютоплатежа, которая будет изменена на российские рубли. Прошу правительства дать соответствующую директиву «Газпрому» по внесению изменений в действующие контракты. Прошу Банк России совместно с правительством в недельный срок определить порядок совершения таких операций. Когда вводят санкции на поставку запчастей на самолеты, когда отнимают самолет, это прямо связано со здоровьем людей, с угрозами их жизни. Им наплевать. А когда резервы Центрального банка, вообще никто не мог подумать, с тем, кто прогнозировал, какие санкции может завтра применять. Это просто воровство. Смею вас заверить, и правительство, президент этому регулярно, постоянное внимание уделяет. Работа в рамках Евразийского экономического союза идет. Ну и в рамках СНГ, там зона свободной торговли существует, эти вопросы тоже рассматриваются. Мы сделаем все, чтобы наше интеграционное движение вперед не пострадало. ਤੇ ਨਾਲ ਹੀ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਗੈਰ ਸਹਿਯੋਗੀ ਮੁਲਕਾਂ ਨੂੰ ਰੂਸ ਤੋਂ ਗੈਸ ਲੈਣ ਦੇ ਲਈ ਰੂਬਲ ਦੇ ਵਿੱਚ ਅਦਾਇਗੀ ਕਰਨੀ ਪੈ ਸਕਦੀ ਹੈ। ਰੂਬਲ ਰੂਸ ਦੀ ਮੁਦਰਾ ਹੈ ਅਤੇ ਯੂਕਰੇਨ ਉੱਪਰ ਹਮਲੇ ਤੋਂ ਬਾਅਦ ਕਈ ਦੇਸ਼ਾਂ ਨੇ ਰੂਸ ਉੱਪਰ ਪਾਬੰਦੀਆਂ ਲਗਾਈਆਂ ਹਨ, ਜਿਨ੍ਹਾਂ ਵਿੱਚ ਰੂਸ ਦੀ ਸੈਂਟਰਲ ਬੈਂਕ ਉੱਤੇ ਪਾਬੰਦੀ ਵੀ ਸ਼ਾਮਲ ਹੈ। ਪੁਤਿਨ ਨੇ ਆਖਿਆ ਕਿ ਪਾਬੰਦੀਆਂ ਲਗਾ ਕੇ ਪੱਛਮੀ ਦੇਸ਼ਾਂ ਨੇ ਭਰੋਸੇ ਨੂੰ ਸੱਟ ਮਾਰੀ ਹੈ ਤੇ ਉਹਨਾਂ ਦੇ ਦੇਸ਼ ਦੇ ਆਰਥਿਕ ਹਾਲਾਤਾਂ ਉੱਪਰ ਇਸ ਦਾ ਵੱਡਾ ਅਸਰ ਪਿਆ। ਤੇ ਨਾਲ ਹੀ ਪੋਲੈਂਡ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਦੱਸਿਆ ਕਿ 45 ਰੂਸੀ ਕੂਟਨੀਤਿਕਾਂ ਨੂੰ ਜਾਸੂਸੀ ਦੇ ਸ਼ੱਕ ਕਰਕੇ ਕੱਢਿਆ ਜਾ ਰਿਹਾ ਹੈ। ਪੋਲੈਂਡ ਦੇ ਬੁਲਾਰੇ ਮੁਤਾਬਿਕ ਇਹ ਰੂਸੀ ਜਾਂ ਤਾਂ ਆਪ ਜਾਸੂਸ ਰਹੇ ਨੇ ਜਾਂ ਇਹਨਾਂ ਵੱਲੋਂ ਜਾਸੂਸਾਂ ਦੀ ਸਹਾਇਤਾ ਕੀਤੀ ਗਈ ਹੈ। ਪੋਲੈਂਡ ਵਿੱਚ ਰੂਸ ਦੇ ਰਾਜਦੂਤ ਸਰਗੇਈ ਐਨਰਿਕ ਨੇ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ। ਪੋਲੈਂਡ ਸਰਕਾਰ ਵੱਲੋਂ ਉਹਨਾਂ ਨੂੰ ਸੰਮਨ ਵੀ ਦਿੱਤਾ ਗਿਆ ਸੀ। ਰੂਸ ਦੇ ਯੂਕਰੇਨ ਉੱਤੇ ਹਮਲੇ ਤੋਂ ਬਾਅਦ ਵੱਡੀ ਗਿਣਤੀ ਵਿੱਚ ਯੂਕਰੇਨੀ ਨਾਗਰਿਕਾਂ ਨੇ ਪੋਲੈਂਡ ਦੇ ਵਿੱਚ ਸ਼ਰਮ ਲਈ ਹੈ। ਉਧਰ ਯੂਕਰੇਨ ਦੇ ਰਾਸ਼ਟਰਪਤੀ ਵੋਲੋਦੀਮੀਰ ਜ਼ੈਲੈਂਸਕੀ ਨੇ ਜਾਪਾਨ ਨੂੰ ਵੀ ਅਪੀਲ ਕੀਤੀ ਹੈ ਰੂਸ ਉੱਪਰ ਹੋਰ ਵਪਾਰਕ ਪਾਬੰਦੀਆਂ ਲਗਾਈਆਂ ਜਾਣ। ਉਹਨਾਂ ਨੇ ਇੱਕ ਵੀਡੀਓ ਰਾਹੀਂ ਜਾਪਾਨ ਦੀ ਸੰਸਦ ਨੂੰ ਸੰਬੋਧਨ ਕਰਦਿਆਂ ਆਖਿਆ ਕਿ ਜਾਪਾਨ ਏਸ਼ੀਆ ਵਿੱਚ ਰੂਸ ਦੇ ਖਿਲਾਫ ਯੂਕਰੇਨ ਦੀ ਸਹਾਇਤਾ ਕਰ ਰਿਹਾ ਹੈ। ਹਾਲਾਂਕਿ ਉਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ, ਪਰ ਆਖਿਆ ਕਿ ਰੂਸ ਦੀਆਂ ਫੌਜਾਂ ਯੂਕਰੇਨ ਉੱਤੇ ਹੋਰ ਹਮਲਿਆਂ ਦੀ ਤਿਆਰੀ ਕਰ ਰਹੀਆਂ ਨੇ। ਇਹਨਾਂ ਵਿੱਚ ਇੱਕ ਪੁਰਾਣਾ ਪਰਮਾਣੂ ਪਾਵਰ ਸਟੇਸ਼ਨ ਵੀ ਸ਼ਾਮਲ ਹੈ। ਉਹਨਾਂ ਨੇ ਆਖਿਆ ਕਿ ਰੂਸ ਯੂਕਰੇਨ ਉੱਪਰ ਰਸਾਇਣਕ ਹਥਿਆਰਾਂ ਦੇ ਨਾਲ ਹਮਲਾ ਕਰ ਸਕਦਾ ਹੈ। ਰੂਸ ਅਤੇ ਯੂਕਰੇਨ ਦੇ ਦਰਮਿਆਨ ਜਾਰੀ ਜੰਗ ਨੂੰ ਤਕਰੀਬਨ 1 ਮਹੀਨਾ ਹੋ ਗਿਆ ਤੇ ਇਸ ਦੌਰਾਨ ਅਮਰੀਕਾ ਦੇ ਰੱਖਿਆ ਵਿਭਾਗ ਦੇ ਬੁਲਾਰੇ ਜੌਨ ਕਿਰਬੀ ਨੇ ਆਖਿਆ ਕਿ ਯੂਕਰੇਨੀ ਫੌਜਾਂ ਬਹੁਤ ਹੁਸ਼ਿਆਰੀ ਨਾਲ ਰੂਸ ਦਾ ਸਾਹਮਣਾ ਕਰ ਰਹੀਆਂ ਨੇ। ਸਾਨੂੰ ਜਾਣਕਾਰੀ ਮਿਲੀ ਹੈ ਕਿ ਯੂਕਰੇਨੀ ਹੁਣ ਹਮਲਾਵਰ ਰੁਖ ਅਪਣਾ ਰਹੇ ਹਨ। ਉਹਨਾਂ ਨੇ ਅੱਗੇ ਆਖਿਆ ਕਿ ਅਸੀਂ ਉਹਨਾਂ ਨੂੰ ਦੱਖਣੀ ਇਲਾਕੇ ਖਾਸ ਕਰਕੇ ਖੇਰਸਨ ਵਿੱਚ ਲੜਦੇ ਦੇਖਿਆ, ਜਿੱਥੇ ਉਹਨਾਂ ਨੇ ਆਪਣੇ ਇਲਾਕੇ ਨੂੰ ਮੁੜ ਕਬਜ਼ੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਹੈ। ਕਿਰਬੀ ਮੁਤਾਬਿਕ ਰੂਸ ਨੇ ਆਪਣੇ ਰਣਨੀਤਿਕ ਮੰਤਵਾਂ ਨੂੰ ਹਾਸਲ ਨਹੀਂ ਕੀਤਾ ਅਤੇ ਜੇਕਰ ਕੀਤਾ ਵੀ ਹੈ ਉਸ ਵਿੱਚ ਉਹਨਾਂ ਨੇ ਭਾਰੀ ਨੁਕਸਾਨ ਝੱਲਿਆ। We continue to see indications that the Russians did not properly plan for logistics and sustainment. We know that they continue to have fuel issues across their force, and that they're still struggling with food. I mean, you've seen the footage yourself of Russian soldiers looting grocery stores. So they're still having trouble feeding some of their troops. They either didn't properly plan for logistics or sustainment, or they didn't properly execute to their plan, but they are still having problems. It is exacerbated by the Ukrainian resistance, because the Ukrainians have targeted some of their resupply, as we've all talked about this vaunted convoy for so long. So we know they're still struggling with that. We haven't seen indications that they are trying to resupply from outside of Ukraine, but we know that that's something that they have thought about. They haven't taken Kyiv. They haven't taken Kharkiv. They haven't taken Chernihiv. They haven't been able to isolate the Donbass area. The Ukrainians are fighting back very creatively, very bravely, and that's not by accident either. I mean, there's been a lot of training, a lot of security assistance that's been provided to them over the last 8 years, certainly over the last year in particular, that has helped the Ukrainians stay in the fight. We don't believe that the Russians have achieved air superiority over Ukraine.
They're dominant in some areas, to be sure, but not over the whole country. Two, the airspace is contested, and it's contested because the Ukrainians are making it that way, and they're being very smart about how they're marshaling and using their air defense resources, which includes fixed and rotary wing aircraft, which they continue to fly. We do assess that in some places they are attempting to take back territory that the Russians have captured or occupied. The Ukrainians are putting up a very stiff defense, and what we continue to believe is, well, a couple of things. One, the war was completely unnecessary. A war of choice. Mr. Putin still had diplomatic options on the table when he decided to invade. He can end this war today by being a negotiator of good faith with the Ukrainians. It could end today. There's no indication that he's willing to do that. But we still believe that it should end now, and Mr. Putin should commit to good faith negotiations with the Ukrainians to do that. ਉਧਰ ਰੂਸ ਦੇ ਯੂਕਰੇਨ ਉੱਤੇ ਹਮਲੇ ਦੇ ਨਾਲ ਵਿਸ਼ਵ ਨੂੰ ਇੱਕ ਵਾਰ ਫਿਰ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਮੁੱਚਾ ਯੂਰਪ ਭੈਭੀਤ ਹੈ ਅਤੇ ਨਾਟੋ ਦੀ ਸ਼ਕਤੀ ਵੱਲ ਆਸਾਂ ਭਰੀਆਂ ਨਜ਼ਰਾਂ ਦੇ ਨਾਲ ਦੇਖ ਰਿਹਾ ਹੈ। ਰੂਸ ਦੇ ਮਾੜੇ ਇਰਾਦੇ ਸਿਰਫ ਯੂਕਰੇਨ ਲਈ ਨਹੀਂ, ਸਗੋਂ ਵਿਸ਼ਵ ਸ਼ਾਂਤੀ ਦੇ ਲਈ ਵੀ ਖਤਰਾ ਬਣੇ ਹੋਏ ਹਨ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਹ ਜੰਗ ਕਿਸ ਰੁਖ ਵੱਲ ਜਾਂਦੀ ਹੈ, ਇਹ ਕਿਹੜਾ ਰੁਖ ਅਖਤਿਆਰ ਕਰਦੀ ਹੈ। ਇਹ ਪੂਰੇ ਦੇਸ਼, ਪੂਰੀ ਦੁਨੀਆ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਹੈ ਤੇ ਜਾਂ ਫਿਰ ਇਸ ਵਿੱਚ ਸਮਝੌਤਾ ਹੁੰਦਾ ਹੈ। ਕੀ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਨਫੋਰਮੇਸ਼ਨ ਅਸੀਂ ਤੁਹਾਡੇ ਨਾਲ ਇਸੇ ਤਰ੍ਹਾਂ ਸਾਂਝੀ ਕਰਦੇ ਰਹਾਂਗੇ। ਦੇਖਦੇ ਰਹੋ ਸਾਂਝਾ ਟੀਵੀ ਤੇ ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।